कोई डिप्टी नहीं कर रहे यही कहने जिन्हें मर्जी को बेचे आड़ती फायदा हो जिमीदार वास्ते कोई फायदा नहीं। बिस्मिल्लाह रहमान रहीम सनाक नाजरीन तुहाडा अपना मेजबान तमीर खान खावाई खिदमत हाजिर है। तुम देख रहे हो यूट्यूब चैनल अपना मुंडीखेल। असं अपने मुंडीखेल चौक च एस एम खड़े हैं जी। मेरा नाम अंस खां और उमर खां ये कह रही पापा हेडमास्टर पड़ोला मशीन जी मूंजी वढ़दी ना वो वेखनी है तो साढ़े इधर नाल ही ना पड़ोला चलता पाया मूंजी वढ़ता पाया तो उधर चले तो जल्दी अड्डे से आओ ना इन्हों के मूँह च पानी आ जाता जो ना राजक की दुकान देखते हैं तो कहते फिर कुछ चीज़ भी लैके जानी है पिछों हाथ वैसे कैमरे चलाई जाता कहता भी कुछ चीज़ लैके दो कहना अंगूरों दिल करता अंगूर लैके दें होर सुना राजक ठीक है राजक भाई इन्हों को 200 रुपये के अंगूर दो तरह इम्तियाज भाई होर सुनाओ ठीक है सेहत की सुनाओ गड्डी नाल नहीं जाते अजकल केड़ी नाल साढ़े साढ़े ग्यारह शकेगढ़ों पिंडी नू सही है राजक बहुत मेहरबानी यार ठीक है इम्तियाज फिर असं तो इन्हों नू मैं विखावा कहते अं वेखना जी हेडवर्सर मशीन मूंजी किसान वढ़ती है तो मैं चलो तुम लैके चलने चले सी उधर तो नलका लगा था अंसखा मैं क्या मैं अंगूर धो लो यार साफ कर लो मक्खियां मुखियां बैठी दी होंदियां हाथ मार लो पानी एक करी ना नीचे एक दफा फिर पानी पा के ना हाथ मार साफ हो जाने जरा जा रहे हैं जी असि मोटरसाइकिल बैठ गए इधर नाल ही मशीन लगी दी है उधर चलने क्या हाल है भाई ठीक ठाक जी अपना मुंडीखेल के लागे ही है जी सारे पिंड के बाहर वाली साइड से जरा जिस रोड से अं गुजरने पे ना ये साढ़े पिंड के बहरों बहर जो ना पिंड आ चुके फिर दारो आओ मशीन चलती वीर साढ़े जी मुंजी बढ़ा रहे ने काली खां की हाल है ठेठा जी सरफराज मशीन लवानी है हां जी भाई जी अच्छा मशीन होया कटाई कराण गए आना चलो जी इधर मशीन फिरदी भी आ असि तुहानू मशीन दा दिखाने जरा आ मशीन लगी दी है कुछ जगह उन्होंने वड्डी आ देखो मगर जिहड़ी पराली है ना जिहड़ा भूसा जिहा बन जांदा ओह वा साढ़े एंकर होणी वढ़ा रहे ने उन्होंने गलबात करने आ अस्सलामु अलैकुम की हाल अंकल जी ठीक ठाक जी होर सुनाओ बारगुला की हाल है लाला करम अंकल जी अपनी वढ़ा रहे हो हां जी ते किसना वड़दे पने पड़ोले आले 8000 नु किला ते मुंजी दा कोई रेट शेड निकलिया कि नहीं अजे कोई पता नहीं लगदा पया कोई 4500 दसदा कोई 4600 दसदा कोई 4650 दसदा नहीं कोई गल नहीं होई ताड़ी किसे ना व्यापारी नाल अजे किसे नाल नहीं होई अच्छा कोई गल बात नहीं है जी अजे कहंदे ने वड्डी जाएगी ते मुंजी फिर देखांगे ते फिर रेट लागा अच्छा जी 8000 नु मशीन वड़दी भी है बड़ा हरका रेट है ਮਰਜ਼ੀ ਆ ਜੀ ਉਹਨਾਂ ਦੀ ਉਹਨਾਂ ਦੀ ਆਪਣੀ ਹਕੂਮਤ ਆ ਅੱਛਾ ਹਰ ਪਾਸੇ 8000 ਹੈ 8000 ਰੁਪਈਆ ਲੈ ਰਹੇ ਮੈਂ ਸੁਣਿਆ ਕੁਝ 6000 6500 ਵੀ ਹੈ ਨਹੀਂ ਨਹੀਂ 6500 ਦੀ ਝੂਠ ਗੱਲ ਆ ਅੱਛਾ ਜੀ 8000 ਆ ਦੇ ਲੋ ਜੀ ਆਪਣੇ ਨਾਜ਼ਰੀਨ ਸੁਣਿਆ ਤਾਂ ਉਹਨਾਂ ਦੱਸਿਆ ਕਿ 8000 ਰੁਪਏ ਹੈਡਵਸਟਰ ਮਸ਼ੀਨ 1 ਏਕੜ ਦੀ ਕਟਾਈ ਲੈ ਰਹੀ ਹੈ ਆ ਜੇ ਮਸ਼ੀਨ ਲੱਗੀ ਦੀ ਹੈ ਕਿਹੜੀ 80-60 ਮਸ਼ੀਨ ਜੇ 80-70 ਵੀ ਨਹੀਂ 80-80 ਵੀ ਨਹੀਂ 80-60 लगी दी है छोटी मशीन है अच्छा अंकल जी एनी मशीन लगी दी है मूंजी भी जाया कर दी है कि नहीं कर दी पिछो कर दी है जाया जेड़ा जिला जिला डग्गा दा पौधा वो नहीं चुकदी वो नहीं चुकदी नहीं चुकदी उसको दी भी लगदी है साडा ते मुंजरा भी डिगदी है ते दात्री ना वड के तुसी कर दे ना वड के ते फिर उते फुट पे कि मसे किन्नी की खराब है देखो जी नाज़रीन अपने देखो ना किस तरह मुंजरा ने देखो ऐसा जाया कर दिया ते एक एकड़ चो किन्नी की जाया होती है तुहाडे हिसाब नाल तकरीबन 4 to 5 मन 4 to 5 मन जाया हो जाती है नाल दे लो जिमीदार हजरात आप लगे दे ने नहीं तो दस देने कि इस तरह मुंजरा राही ने जिहड़ी गिरी होंदी है ना उहनू नहीं चुकदा एह मुंजी नू नहीं चुकदी जां कणक नू चुक लैंदी है कणक डिगदी घट है कणक सुकी होंगी चुकया जाता अच्छा कणक जी डिगी हो सुकी चुक लेंदा
ਉਸ ਤਰ੍ਹਾਂ ਜਿਹੜਾ ਆਪਣੇ ਮੂੰਜੀ ਆ ਉਹਨੂੰ ਨਹੀਂ ਚੁੱਕਦੇ, ਵੱਢ ਕੇ ਤੁਸੀਂ ਇੰਝ ਉੱਤੇ ਸੁੱਟ ਦਿੰਦੇ ਹੋ। ਇਹ ਵੀ ਮੁੰਜਰਾਂ ਪਈਆਂ ਨੇ, ਇਹ ਦੇਖੋ ਕਿੰਨੀਆਂ ਮੁੰਜਰਾਂ ਨੇ, ਇਹ ਦੇਖੋ ਇਹ ਜ਼ਾਇਆ ਹੋ ਗਿਆ। ਹਾਂਜੀ, ਵੈਸੇ 8,000 ਰੁਪਇਆ ਮਸ਼ੀਨ ਵਾਲੇ ਲੈਂਦੇ ਨੇ, ਇਹਨਾਂ ਨੂੰ ਚਾਹੀਦਾ ਕਿ ਥੋੜ੍ਹਾ ਜਿਹਾ ਨੀਚਿਓਂ ਰੱਖ ਕੇ ਵੱਢਣ, ਤਾਂ ਕਿ ਜਿਹੜੇ ਡਿੱਗੇ ਹੋਏ ਮੁੰਜਰਾਂ ਨੇ ਉਹਨਾਂ ਨੂੰ ਚੁੱਕ ਲਏ। ਮੇਰਾ ਖਿਆਲ ਕਹਿੰਦਾ ਕਿ ਮਸ਼ੀਨ ਦਾ ਜਿਹੜਾ ਡਰਾਈਵਰ ਹੁੰਦਾ ਨਾ, ਇਹ ਜੋ ਚਾਹੇ ਕਰ ਸਕਦਾ, ਵੈਸੇ ਬਿਲਕੁਲ ਕਰ ਸਕਦਾ ਜੀ, ਇਹਦੇ ਹੱਥ ਵਸ ਚ ਸਾਰੀ ਗੇਮ ਹੁੰਦੀ। ਜਿਹੜੀ ਡਿੱਗੀ ਦੀ ਆ ਉਹਨੂੰ ਜਰਾ ਥੱਲੇ ਰੱਖੇਗਾ, ਜਿਹੜੀ ਖਲੋਤੀ ਵੀ ਉਹਨੂੰ ਤਾਂ ਚੁੱਕ ਲੈਂਦਾ। ਹਾਂਜੀ ਹਾਂਜੀ, ਫਿਰ ਮੁੰਜਰਾਂ ਦੇ ਆਪੇ ਫਿਰ ਖਰਾਬ ਵੀ ਹੋਣੀਆਂ ਤੇ ਡਿੱਗਣੀਆਂ ਵੀ ਨੇ, ਜੇ ਸਾਰੇ ਇੱਕ ਟੱਕ ਨਾ ਵੱਡੇ ਤੇ ਫਿਰ ਠੀਕ ਆ। ਹਾਂ, ਤੇ ਜਿਹੜੇ ਲੋਕ ਨਾਲ ਨਹੀਂ ਹੁੰਦੇ ਉਹਨਾਂ ਦੀ ਤੇ ਬੇਬਸ ਆਇਆ ਹੁੰਦੀ ਹੋਣੀ। ਬਸ ਇਸੇ ਤਰ੍ਹਾਂ ਹੀ ਆ ਲਾਈਫ ਸਪੋਰਟ। ਸਾਈਡ ਤੇ ਮਸ਼ੀਨ ਆ ਗਈ ਜੀ ਵੱਢ ਕੇ, ਮੁੜੇ ਚਾਦਰਾਂ ਵਿਛਾ ਰਹੇ ਨੇ। ਵਿਛਾ ਲਓ ਜਲਦੀ ਜਲਦੀ। ਸ਼ੁਰੂ ਹੋ ਗਿਆ ਜੀ। ਅਸਲ 'ਚ ਬੱਚਿਆਂ ਨੇ ਚਾਦਰਾਂ ਸਹੀ ਤਰ੍ਹਾਂ ਵਿਛਾਈਆਂ ਹੀ ਨਹੀਂ ਹੈ। ਜਲਦੀ ਨਾਲ ਵੀ ਮਸ਼ੀਨ ਵਾਲੇ ਨੇ ਵੀ ਚਲਾ ਤਾ ਆ, ਮਸ਼ੀਨ ਵਾਲੇ ਨੂੰ ਕਹਿੰਦੇ ਸਬਰ ਕਰ ਲਾ। ਜ਼ਬਰਦਸਤ ਯਾਰ। ਅੰਕਲ ਜੀ ਕਿੰਨੀ ਵਢਾਈ ਹੈ? 11 ਕਰਾਲਾ ਵਢਾਈ ਆ। ਚਲੋ ਹੁਣ ਜਿਹੜੀ ਜਾਣੀ ਆ ਉਹ ਜਾਣੀ ਆ। ਹੁਣ ਇਕੱਠੀ ਕਰ ਲਾਂਗੇ ਬਾਅਦ 'ਚ ਚਾਦਰਾਂ, ਹੁਣ ਥੋੜ੍ਹੀਆਂ ਇਹਨਾਂ ਨੇ ਲਿਆਂਦੀਆਂ ਨਾ। ਲੱਗਾ ਪਤਾ ਦੇਖਿਆ ਨਹੀਂ ਲੱਗਦਾ ਪਤਾ। ਹਾਂ ਦੇਖੋ ਜੀ, ਲਓ ਜੀ ਸਾਰੀ ਮੂੰਜੀ ਭੜੋਲੇ ਨੇ ਬਾਹਰ ਕੱਢ ਦਿੱਤੀ ਆ। ਅੱਛਾ ਅੰਕਲ ਜੀ, ਤੁਹਾਡੇ ਤਜਰਬੇ ਦੇ ਮੁਤਾਬਕ ਇਹ 11 ਕਨਾਲਾਂ 'ਚੋਂ ਕਿੰਨੀ ਮੁੰਜੀ ਹੋਏਗੀ? ਦੇਖੋ ਜੀ, ਜੋ ਅੱਲਾ ਮਿਲਣੀ ਨਹੀਂ, ਵੈਸੇ ਤਜਰਬਾ ਕੀ ਕਹਿੰਦਾ, ਚਲੋ ਉਹਦੇ ਜੇ ਮਿਲਣੀ ਆ ਨਾ। ਤਜਰਬਾ ਇਹੋ ਹੀ ਆ, 55-60 ਮਿਲਦੀ ਹੈ ਮਿਲਦਾ। ਕਿੱਲੇ ਦੀ ਕੀ ਆ ਟੋਟਲ? ਅੱਛਾ 11 ਕਨਾਲਾਂ 'ਚੋਂ 55-60 ਮਿਲਦੀ ਹੈ ਉਮੀਦ ਹੈ। 60 ਹੋ ਜਾਏਗੀ ਇਨਸ਼ਾਅੱਲਾ। ਹੈ ਲਓ ਜੀ, ਅੱਲਾ ਕਿਸਮਤ 'ਚ ਕਰੇ, ਬਹੁਤ ਜ਼ਬਰਦਸਤ ਮੂੰਜੀ ਹੋ ਗਈ ਹੈ ਜੀ। ਹਾਂ, ਮੂੰਜੀ ਦਾ ਵਜ਼ਨ ਹੈ, ਬਹੁਤ ਅੱਛੀ ਮੂੰਜੀ ਹੈ ਜੀ। ਬੱਲੇ ਭਾਈ ਫਰਿਆਦ ਦੇ ਹਾਂ, ਬੱਕਰੇ ਆ ਗਏ, ਵਾਹ। ਤਿੰਨ 6, ਬਸ 6 ਕੀ ਜਾਨਵਰ ਰੱਖੇ ਦੇ ਨੇ, ਤੇ 6 ਮਾਰਿਆ ਸਾਰੀ ਦਿਹਾੜੀ ਖਾਧਾ ਰਹਿਣਾ। ਹੋਰ ਸੁਣਾ, ਦੁਕਾਨ ਬੰਦ ਹੈ? ਦੇਖ ਲਓ ਦੁਕਾਨ ਬੰਦ ਕਰਕੇ ਤੇ ਆਪਣੇ ਜੀ ਬੱਕਰੀਆਂ ਨੂੰ ਚਾਰਨ ਵਾਸਤੇ ਨਿਕਲੇ ਨੇ। ਹੁਣ ਇਹ ਹੁਣ ਮੁੰਜਰਾਂ ਤਾਂ ਨਹੀਂ ਖਾਣਗੀਆਂ? ਅੱਛਾ, ਜਿਹੜੀ ਵਢੋ ਜਾਂਦੀ ਆ ਉਹਨਾਂ 'ਚ ਫੇਰ ਲਓ। ਹੈ ਸਾਡੇ ਭਾਈ ਇਮਤਿਆਜ਼ ਆਲ ਮਰੂਖ ਕਾਲੇ ਖਾਂ, ਮੇਰਾ ਖਿਆਲ ਤੁਸੀਂ ਤਾਂ ਨਹੀਂ ਖਰੀਦਦੇ? ਅੱਛਾ ਜੀ, ਅੱਛਾ ਆਪਣੀ ਪਹਿਲੀ ਵੇਖਣਾ ਮੈਂ, ਸ਼ਾਇਦ ਤੁਸੀਂ ਇਹ ਵਢਾਉਂਦੇ ਚੁੱਕ ਲੈਂਦੇ ਪਏ ਹੋ, ਖਰੀਦ ਲੈਂਦੇ ਯਾਰ। ਅੱਛਾ ਕੀ ਰੇਟ ਚੱਲਦਾ ਪਿਆ ਅੱਜ ਕੱਲ੍ਹ? 4700। ਮੈਂ ਅੰਕਲ ਹੋਣੀ ਤੇ ਕਹਿਣ ਡਿਆ ਕਿ 4500 4600 ਰੁਪਇਆ ਆਖਿਆ ਤੇ 20 ਘੱਟ ਦੇਣੇ। ਮੈਂ ਕਿਹਾ ਜੀ ਨਹੀਂ, ਪੂਰੇ 40 ਦੇਣੀ ਆ। ਅੱਛਾ ਜਲ ਮੰਨਦਾ ਤੇ ਲੈ ਜਾਓ, ਨਹੀਂ ਜਲ ਮੰਨਦਾ ਫਿਰ। ਕਿੰਨੇ ਘੱਟ ਕਹਿਣ ਡਿਆ? 20 ਰੁਪਇਆ ਘੱਟ ਦੇ, ਮਤਲਬ 4500-4580 ਰੁਪਏ ਕਹਿਣ ਡਿਆ। ਤੁਸੀਂ ਕਹਿੰਦੇ ਹੋ 4600 ਹੀ ਦੇਣੀ ਆ। ਚਲੋ ਜੀ, ਸਹੀ ਹੋ ਗਿਆ, ਚੱਲਦੇ ਹਾਂ। ਸਾਡੇ ਲਾਗੇ ਵਪਾਰੀ ਵੀ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਨੇ ਆ ਜੀ। ਖਾਨ ਸਾਹਿਬ ਕੀ ਹਾਲ ਜੀ? ਸ਼ੁਕਰ ਅੱਲਾ, ਠੀਕ ਠਾਕ ਜੀ। ਖਾਨ ਸਾਹਿਬ, ਮੈਂ ਜ਼ਿਮੀਦਾਰਾਂ ਨੂੰ ਤਾਂ ਮੈਂ ਪੁੱਛਿਆ, ਕੋਈ ਕਹਿ ਰਹੇ ਨੇ ਜੀ 4600-4700-4500 ਰੇਟ ਚੱਲਦਾ ਪਿਆ, ਲੇਕਿਨ ਤੁਸੀਂ ਮੌਕਿਆਂ 'ਤੇ ਇਸ ਟਾਈਮ ਮਿਲ ਪਏ ਹੋ ਅਤੇ ਤੁਸੀਂ ਮੂੰਜੀ ਖਰੀਦਦੇ ਪਏ ਹੋ, ਅਤੇ ਕੀ ਰੇਟ ਲਾਇਆ ਜੀ ਇਸ ਮੂੰਜੀ ਦਾ? ਰੇਟ ਲਾਇਆ ਚਾਚਾ ਕੋ 4580 ਰੁਪਏ ਰੇਟ ਲਗਾਇਆ ਆਪਣੇ, ਤੇ ਅੰਕਲ 4600 ਮੰਗਦੇ ਪਏ ਨੇ, ਤੇ 20 ਰੁਪਏ ਦਾ ਫਰਕ ਆ। ਮੇਰਾ ਖਿਆਲ ਉਹ ਅੱਧ ਕਰ ਲਓ ਫਿਰ, ਮਨਾ ਲਓ, ਕੋਈ ਗੱਲ ਨਹੀਂ, ਚਲੋ ਗੱਲ ਕਰਕੇ ਵੇਖਦੇ ਹਾਂ ਜੀ। ਮਤਲਬ ਤੁਸੀਂ 4580 ਕਹਿਣ ਡਿਓ, ਉਹ 4600 ਕਹਿ ਰਹੇ ਨੇ, ਚਲੋ ਗੱਲ ਕਰਕੇ ਵੇਖ ਲੈਂਦੇ ਹਾਂ ਜੀ।
ਇੱਧਰ ਸਾਡੇ ਅੰਕਲ ਨੇ ਪੁੱਛ ਲੈਂਦੇ ਹਾਂ ਕਿ ਉਹ ਭਾਈ ਜੀ ਜ਼ਿਮੀਂਦਾਰ ਨੇ ਕੀ ਕਹਿੰਦੇ ਨੇ ਜੀ ਉਹ 4580 ਕਹਿਣਦੇ ਨੇ ਨਹੀਂ ਜੀ ਅਸੀਂ ਦੇਣੀ ਨਹੀਂ 4600 ਰੁਪਏ ਤੋਂ ਘੱਟ ਨਹੀਂ ਦੇਣੀ ਤੁਸੀਂ ਇੰਝ ਕਰ ਲਓ 80 ਕਹਿੰਦੇ ਨੇ ਤੁਸੀਂ 80 ਕਹਿੰਦੇ ਤੁਸੀਂ 4600 ਕਹਿੰਦੇ ਹੋ 90 ਕਰ ਲਓ ਅੱਧ ਚ ਨਹੀਂ ਕੰਮ ਹੀ ਨਹੀਂ ਹੋਣਾ ਅੱਛਾ ਜੀ 4600 ਪੂਰਾ ਪੂਰਾ 4600 ਇਹ 20 ਰੁਪਈਆਂ ਨਾਲ ਕਿੰਨਾ ਕੁ ਫਰਕ ਪੈ ਜਾਏਗਾ ਇੱਕ ਮਿਸਾਲ ਇਹ 40 ਮਾਨ ਵੀ ਹੋਏਗਾ ਤੇ ਹਿਸਾਬ ਲਾ ਲਓ ਵੀ ਕਿੰਨਾ ਫਰਕ ਪੈਂਦਾ 400 ਰੁਪਏ ਦਾ ਫਰਕ ਅਗਰ ਚਾਚੂ 90 ਰੁਪਈਏ ਲਾਉਂਦਾ ਤੇ 400 ਰੁਪਏ ਦਾ ਚਾਚੂ ਦੇ ਹਿਸਾਬ ਨਾਲ ਫਰਕ ਪੈਣਾ ਨਜਾਇਜ਼ ਮੰਗੇ ਨੇ ਨਜਾਇਜ਼ ਮੰਗੇ ਹੀ ਨਹੀਂ ਤੇ ਯਾਰ ਅਸੀਂ ਕਿਲੋ ਤੈਨੂੰ ਨਹੀਂ ਦੇਣ ਦੇ ਨਜਾਇਜ਼ ਅਸੀਂ ਦੇ ਮੰਗੇ ਨੇ ਤੂੰ ਐਵੇਂ ਹੁੰਦੇ ਆ ਤੂੰ ਸਾਡੇ ਕੋਲੋਂ ਆ ਹਾਂਜੀ ਮਾਨਣਾ ਤੂੰ ਕਹਿ ਵੀ ਪਤਾ ਇਹ ਗੱਲ ਹੈ ਤੇ ਅਸੀਂ ਕਦੀ ਵੀ ਨਹੀਂ ਮੋੜ ਸਕਦੇ 10 ਰੁਪਈਆਂ ਦੀ ਕੀ ਗੱਲ ਆ ਯਾਰ ਇਹ ਗੱਲ ਮੰਨ ਲਈ ਅਸੀਂ ਨਹੀਂ ਜੀ ਮੈਂ ਤੇ ਦੇਖੋ ਨਾ ਮੈਂ ਜ਼ਿਮੀਂਦਾਰ ਤੇ ਨਹੀਂ ਲੇਕਿਨ ਚਲੋ ਮੈਂ ਵੈਸੇ ਗੱਲ ਕੀਤੀ ਹੋਣਾ ਕਿ ਨਹੀਂ ਮੇਰੇ ਹਿਸਾਬ 'ਚ ਨਹੀਂ ਆਉਂਦਾ ਮੈਂ ਤਾਂ ਇਹ ਕਿਹਾ ਸੀ ਕਿ ਤੁਸੀਂ 80 ਕਹਿੰਦੇ ਹੋ 4600 ਕਹਿੰਦੇ ਨੇ ਭਈਆ ਨਹੀਂ ਹਿਸਾਬ 'ਚ ਆਇਆ ਹਾਂਜੀ ਹਾਂਜੀ ਕੀ ਨਹੀਂ ਹਿਸਾਬ 'ਚ ਆਇਆ 4600 ਪੂਰਾ ਲੈਣਾ ਤੇ ਪੂਰਾ ਹੀ ਦੇਣ ਦੇ ਅਸੀਂ ਕਿਹਾ ਜੀ ਪੂਰਾ ਪੂਰਾ ਹੀ ਦੇਣ ਦੇ ਕਹਿੰਦੇ ਨੇ ਤੁਸੀਂ ਸਮਝੋ ਕਿ ਅਸੀਂ ਪੂਰਾ ਹੀ ਦਿੱਤਾ 400 ਛੱਡ ਛੱਡੋ ਵਿੱਚੋਂ ਅੱਛਾ ਜੀ ਮੇਰਾ 500 ਰੁਪਈਆ ਉਧਰ ਵੱਧ ਜਾਣ ਦੇ ਅੱਛਾ ਉਹਨਾਂ ਨੇ ਵਢਾਈ ਵਾਲਿਆਂ ਨੇ ਨੀ ਕੋਈ ਛੱਡਿਆ ਨਹੀਂ ਵਢਾਈ ਵਾਲੇ ਵੀ ਕਹਿਣ ਦੇ ਨੇ ਵੀ ਦਿਓ ਅੱਛਾ ਉਹ ਕਹਿੰਦੇ ਪੂਰਾ ਹੀ ਲੈਣਾ ਚਲੋ ਜੀ ਥੋੜੀ ਬਹਿਸ ਲੰਬੀ ਹੈ ਸੌਦਾ ਹੁੰਦਾ ਤੇ ਤੁਹਾਨੂੰ ਦੱਸ ਨਾਜ਼ਰੀਨ ਚਾਚੂ ਸਾਡੇ ਨੀਚੇ ਹਾਰੇ ਤੇ ਸਾਡੇ ਵੀਰ ਵਪਾਰੀ ਹਾਰ ਗਏ ਨੇ ਉਹ ਕਿਹਾ ਭਾਈ ਅਸੀਂ 4600 ਜੀ ਚੁੱਕ ਲੈਂਦੇ ਹਾਂ ਤੇ ਖਾਨ ਸਾਹਿਬ ਅੱਲਾ ਤੁਹਾਨੂੰ ਜ਼ਿਆਦਾ ਦੇ ਬਹੁਤ ਮਿਹਰਬਾਨੀ ਤੇ ਚਲੋ ਜ਼ਿਮੀਂਦਾਰ ਵੀ ਮਜਬੂਰ ਹੁੰਦਾ ਯਾਰ ਬੜੀ ਮਿਹਰਬਾਨੀ ਚਲੋ ਜੀ 4600 ਰੁਪਏ 'ਚ ਜੀ ਇਹ ਜਿੰਨੇ ਮਾਣਵੀ ਹੋਏਗੀ ਨਾ ਡਨ ਹੋ ਗਿਆ ਖਾਨ ਸਾਹਿਬ ਨਾਲ ਮਲਿਕ ਸਾਹਿਬ ਨਾਲ ਤੇ ਕਿੰਨੀ ਕੁ ਦੇਰ ਤੱਕ ਇਹ ਭਰੋ ਜਾਏਗੀ ਜੀ ਭਰ ਲਓਗੀ ਤੇ ਅੰਕਲ ਜੀ ਕੋਈ ਕੋਈ ਲੇਟ ਆ ਜੀ ਜਾਂ ਨਗਦ ਤੋਂ ਨਗਦ ਕੰਮ ਨਗਦੋ ਨਗਦ ਲਓ ਜੀ ਨਗਦੋ ਨਗਦ ਜਿਹੜੀ ਡੀਏਪੀ ਹੈ 15000 ਦੀ ਮਿਲਦੀ ਪਈ ਹੈ ਅੱਛਾ ਡੀਏਪੀ 15000 ਰੁਪਏ ਦੀ ਤੇ ਯੂਰੀਆ 5000 ਦੀ ਦੇਣ ਦੇ ਤੇ ਬਲੈਕ ਵਿੱਚ ਦੇਣ ਦੇ ਨੇ ਯੂਰੀਆ 5000 ਡਿਪਟੀ ਕਮਿਸ਼ਨਰ ਜਿਹੜੇ ਆ ਜਾਂਦੇ ਨੇ ਜਿਹਨੂੰ ਕਣਕ ਹੁੰਦੀ ਆ ਜ਼ਿਮੀਂਦਾਰ ਵਾਲਾ ਆ ਜਾਂਦੇ ਨੇ ਵੀ ਘਰਾਂ 'ਚੋਂ ਵੀ ਆ ਕੇ ਲੈ ਜਾਂਦੇ ਨੇ ਚੁੱਕ ਕੇ ਤੇ ਹੁਣ ਡਿਪਟੀ ਕਮਿਸ਼ਨਰ ਜਿਹੜੇ ਸੌਂਗੇ ਦੇ ਆ ਆਪਾਂ ਆਪਣੀ ਕਮਿਸ਼ਨ ਉਹਨਾਂ ਕੋਲ ਲੈ ਲੈਂਦੇ ਨੇ ਤੇ ਕੋਈ ਡਿਪਟੀ ਨਹੀਂ ਕਰ ਰਹੇ ਇਹੀ ਕਹਿੰਦੇ ਵੀ ਜਿੰਨੇ ਦੇ ਮਰਜ਼ੀ ਕੋਈ ਵਿੱਚ ਆੜ੍ਹਤੀਆਂ ਨੂੰ ਫਾਇਦਾ ਹੋਵੇ ਤੇ ਜ਼ਿਮੀਂਦਾਰ ਵਾਸਤੇ ਕੋਈ ਫਾਇਦਾ ਨਹੀਂ ਤੇ ਡਿਪਟੀ ਕਮਿਸ਼ਨਰ ਸਟਾਕ ਨਹੀਂ ਕਰ ਸਕਦਾ ਮਸਾਂ ਗਵਰਨਮੈਂਟ ਤੋਂ ਮਸਾਂ ਗਵਰਨਮੈਂਟ ਸਟਾਕ ਨਹੀਂ ਕਰਦੀ ਜ਼ਿਮੀਂਦਾਰ ਨਹੀਂ ਸਟਾਕ ਕਰ ਸਕਦਾ ਗਵਰਨਮੈਂਟ ਜਿਹੜੀ ਸਟਾਕ ਕਰ ਸਕਦੀ ਹੈ ਉਹ ਗੱਲ ਆ ਜੀ ਗਵਰਨਮੈਂਟ ਦਾ ਹੁੰਦਾ ਤੇ ਖਾਦ ਦੀ ਵਾਰੀ ਗਵਰਨਮੈਂਟ ਤੋਂ ਆਈ ਅੱਛਾ ਜੀ ਨਾਜ਼ਰੀਨ ਚਲੋ ਸਾਡੇ ਆ ਇੱਕ ਸੌਦਾ ਕੰਪਲੀਟ ਹੋ ਗਿਆ ਅੰਕਲ ਜੀ ਹਾਂਜੀ ਚਲੋ ਚੰਗਾ ਹੋ ਗਿਆ ਤੁਹਾਡੀ ਖੁਆਇਸ਼ ਪੂਰੀ ਹੋ ਗਈ ਹੈ ਜੀ ਤੰਦਰੁਸਤੀ ਦੇ ਤੁਹਾਡੀ ਮੰਨੀ ਗਈ ਹੈ ਤੁਸੀਂ ਵੱਡੇ ਹੋ 4600 ਰੁਪਏ 'ਚ ਔਰ ਸਾਡੇ ਮਲਿਕ ਸਾਹਿਬ ਔਰ ਸਾਡੇ ਖਾਨ ਸਾਹਿਬ ਜਿਨ੍ਹਾਂ ਨੇ ਖਰੀਦੀ ਆ ਖਾਨ ਸਾਹਿਬ ਤੁਹਾਡੀ ਵੀ ਬਹੁਤ ਮਿਹਰਬਾਨੀ ਆ ਕਿ ਚਲੋ ਤੁਸੀਂ ਚਾਚੂ ਦੀ ਹਜ਼ਾਰ ਕੀਤੀ ਜਿਸ ਤਰ੍ਹਾਂ ਵੀ ਪੂਰਾ ਪੈਸੇ ਦੇ ਦਿੱਤੇ ਨੇ ਅੱਲਾ ਤੁਹਾਨੂੰ ਕਿਸੇ ਹੋਰ ਪਾਸੇ ਜਿਹੜਾ ਨਾ ਕੋਈ ਤੁਹਾਨੂੰ ਬਚਤ ਕਰਵਾ ਦੇ ਤੇ ਅੱਜ ਜੀ ਜਿਹੜੀ ਤੁਸੀਂ ਮੂੰਜੀ ਦੀ ਫਸਲ ਕਟਾਈ ਦੇਖੀ ਆ ਉਮੀਦ ਹੈ ਤੁਹਾਨੂੰ ਅੱਛੀ ਲੱਗੀ ਹੋਏਗੀ ਵੀਡੀਓ ਅੱਛੀ ਲੱਗੇ ਤਾਂ ਲਾਈਕ ਸ਼ੇਅਰ ਲਾਜ਼ਮੀ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਿਓ ਆਪਣੇ ਖਾਨ ਸਾਹਿਬ ਨਾਲ ਆਪਣੇ ਤਨਵੀਰ ਖਾਨ ਕਾਵਸ਼ ਨੂੰ ਦਿਓ ਇਜਾਜ਼ਤ ਅੱਲਾ ਹਾਫਿਜ਼